ਹੜ ਮਾੜਾ ਨਹੀਂ ਕਦੇ ਥਾਪੀ ਮਾਰੀ, ਤਕੜੇ ਨੂੰ ਉਂਗਲ ਖੜੀ ਕਰਨ ਨਹੀਂ ਦਿੱਤੀ। ਖੇਡ ਵਿੱਚ ਜਿੱਤ ਹਾਰ ਤਾਂ ਬਣੀ ਆਈ ਆ, ਉਹ ਬੈਠਾ ਲੋਕਾਂ ਦੇ ਦਿਲ ਜਿੱਤੀ। ਦਾ ਤਾਂ ਹੋਰ ਵੀ ਨੇ ਬਹੁਤ ਸਾਰੇ, ਮਸ਼ਹੂਰ ਹੈ ਸਭ ਤੋਂ ਉਹਦੀ ਲਾਉਣੀ ਰੇਡਰ ਨੂੰ ਟੰਗੀ, ਜਿਸ ਨੂੰ ਕਬੱਡੀ ਦਾ ਕਿੰਗ ਨੇ ਕਹਿੰਦੇ। ਪਿੰਡ ਬੱਗਿਆਂ ਦਾ ਹੈ ਯਾਰੋ ਮੰਗੀ, ਪਿੰਡ ਬੱਗਿਆਂ ਦਾ ਹੈ ਯਾਰੋ ਮੰਗੀ। ਕੰਮ ਦਲੇਰਾਂ ਦਾ ਖੇਡ ਕਬੱਡੀ ਖੇਡਣ ਸ਼ੌਕ ਪੰਜਾਬੀ ਸ਼ਹਿਰਾਂ ਦਾ।